ਸ਼ਾਨਦਾਰ ਵਿਕਟਰੀ ਹੋਈ ਹੈ ਸੈਂਟਰਲ ਕਾਉਂਸਲ ਜਦੋਂ ਮੇਰੀ ਨੇਤਾ ਜੀ ਮੁਬਾਰਕ ਪਿਛਲੇ 20 ਸਾਲ ਤੋਂ ਲੋਕਾਂ ਦੀ ਸੇਵਾ ਕਰ ਰਿਹਾ ਲੋਕਾਂ ਨੇ ਆਪਣਾ ਪਿਆਰ ਬਖਸ਼ਿਆਂ ਦੇ ਵਿੱਚ ਬੰਦ ਕਰਕੇ ਵੋਟ ਦੇ ਰੂਪ 'ਚ ਮੈਨੂੰ ਪਾ ਕੇ ਜੋ ਇੱਜ਼ਤ ਮਾਨ ਦਿੱਤਾ ਮੈਂ ਲੋਕਾਂ ਦਾ ਹਮੇਸ਼ਾ ਜੀ ਰਾਂਗਾ ਉਹ ਜਿਹੜੇ ਮੇਰੇ ਅਧੂਰੇ ਜਿੱਤ ਗਏ ਪ੍ਰੋਜੈਕਟ ਨੇ ਉਹਨਾਂ ਨੂੰ ਮੈਂ ਆਉਣ ਵਾਲੇ ਸਮੇਂ 'ਚ ਪੂਰਾ ਕਰਾਂਗਾ ਇਲਜ਼ਾਮ ਦਿਆਂ ਇਨਸਾਫ ਪਾਰਟੀ ਦੇ ਸਾਡੇ ਜਿਹੜੇ ਉਮੀਦਵਾਰ ਸਰ ਬਲਵਿੰਦਰ ਸਿੰਘ ਬੈਂਸ ਔਰ ਸਿਮਰਜੀਤ ਸਿੰਘ ਬੈਂਸ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ ਤਾਂ ਮੈਂ ਸਮਝਦਾ ਕਿ ਇਹ ਇਨਸਾਫ ਪਸੰਦ ਜੋ ਪਾਰਟੀ ਹੈ ਸਾਡੀ ਲੋਕ ਇਨਸਾਫ ਪਾਰਟੀ ਉਹਦੀ ਜਿੱਤ ਹੋਈ ਹੈ ਔਰ ਜਿਹੜਾ ਲੋਟੂ ਟੋਲਾ ਸੀ ਅਕਾਲੀ ਦਲ ਔਰ ਕਾਂਗਰਸ ਦੀ ਇਹਦੇ 'ਚ ਹਾਰ ਹੋਈ ਹੈ ਬਾਦਲ ਸਾਹਿਬ ਨੇ ਤਾਂ ਜੋ ਪਿਛਲੇ 10 ਸਾਲਾਂ 'ਚ ਕੀਤਾ ਉਹ ਉਹਨਾਂ ਨੂੰ ਪ੍ਰਾਪਤ ਹੋ ਗਿਆ ਉਹਨਾਂ ਨੂੰ ਜੋ ਉਹਨਾਂ ਦੇ ਹਾਲਾਤ ਬਣੇ ਨੇ ਪਾਰਟੀ ਦੇ ਮੇਰਾ ਖਿਆਲ 15-18 ਸੀਟਾਂ ਉਹਨਾਂ ਨੂੰ ਮਿਲਣੀਆਂ ਨੇ ਔਰ ਮੈਂ ਜੋ ਉਹਨਾਂ ਦਾ ਬੁਰਾ ਹਾਲ ਹੋਇਆ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਨਹੀਂ ਹੋਇਆ ਭਾਵਨਾਵਾਂ ਦੀ ਜਿੱਤ ਹੋਈ ਹੈ ਲੋਕਾਂ ਦੀਆਂ ਅਸੀਸਾਂ ਅਤੇ ਅਰਦਾਸਾਂ 'ਤੇ ਜਿੱਤ ਹੋਈ ਹੈ ਔਰ ਮੈਂ ਜਿੱਥੇ ਲੁਧਿਆਣੇ ਵਾਸੀਆਂ ਦਾ ਹਲਕਾ ਦੱਖਣੀ ਆਤਮਨਗਰ ਸਾਰੇ ਲੁਧਿਆਣਿਆਂ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਉੱਥੇ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਜਿਸ ਆਸ ਨਾਲ ਜਿਸ ਉਮੀਦ ਨਾਲ ਤੁਸੀਂ ਇਹ ਜਿੱਤ ਬਖਸ਼ਿਸ਼ ਕੀਤੀ ਹੈ ਅਸੀਂ ਦੋਵੇਂ ਜਣੇ ਤੁਹਾਡੀ ਉਸ ਭਾਵਨਾ 'ਤੇ ਅਖੀਰਲੇ ਸਾਹ ਤੱਕ ਖਰੇ ਉਤਰਾਂਗੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਸ ਗੱਲ ਦਾ ਇੱਕ ਵਾਰੀ ਫਿਰ ਭਰੋਸਾ ਦਿਵਾਉਣਾ ਕਿ ਤੁਹਾਡੀ ਭਾਵਨਾ 'ਤੇ ਅਖੀਰਲੇ ਸਾਹ ਤੱਕ ਖਰੇ ਉਤਰਾਂਗੇ ਅੱਜ ਲੁਧਿਆਣਾ ਦੇ ਵਿੱਚ ਸੁਰਿੰਦਰ ਡਾਵਰ ਜੀ ਜਿਹੜੇ ਕਿ ਬਹੁਤ ਹੀ ਭਾਰੀ ਮਤਾਂ ਦੇ ਨਾਲ ਜਿੱਤੇ ਨੇ ਉੱਧਰੋਂ ਕਾਂਗਰਸ ਦੇ ਵਿੱਚੋਂ ਦੇਖਿਆ ਜਾਵੇ ਤਾਂ ਲੁਧਿਆਣੇ ਦੇ ਵਿੱਚੋਂ 3 ਸੀਟਾਂ ਕਾਂਗਰਸ ਲੈ ਗਈ ਹੈ ਅਤੇ ਬੈਂਸ ਬ੍ਰਦਰ ਵੀ ਆਪਣੀਆਂ ਦੋਵੇਂ ਸੀਟਾਂ ਬਰਕਰਾਰ ਜਿੱਤ ਚੁੱਕੇ ਨੇ ਲੁਧਿਆਣੇ ਦੇ ਵਿੱਚ ਪੂਰਾ ਜਸ਼ਨ ਦਾ ਮਾਹੌਲ ਹੈ ਅਤੇ ਜਿਸ ਤਰ੍ਹਾਂ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਹੀ ਕਾਂਗਰਸ ਭਾਰੀ ਮਤਾਂ ਦੇ ਨਾਲ ਜਿੱਤ ਰਹੀ ਹੈ ਕੈਮਰਾਮੈਨ ਕਾਰਤਿਕ ਦੇ ਨਾਲ ਵਿਸ਼ਾਲ ਮਾਨ ਨਿਊਜ਼ DNN